ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਕਾਲ ਚੈਨਲ ਸਕਾਈ 843 ਸਿੱਖ ਰਿਲੀਫ ਦੇ ਵੀਕਲੀ ਪ੍ਰੋਗਰਾਮ ਦੇ ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਤੇ ਸਾਡੇ ਨਾਲ ਅੱਜ ਸਿੱਖ ਰਿਲੀਫ ਦੀ ਟੀਮ ਦੇ ਵੱਲੋਂ ਬੀਬੀ ਅਮਰਦੀਪ ਕੌਰ ਜੀ, ਉਹਨਾਂ ਦੇ ਹਸਬੈਂਡ ਭਾਈ ਮਨਜੀਤ ਸਿੰਘ ਜੀ ਤੇ ਨਾਲ ਈਸ਼ਰ ਸਿੰਘ ਜੀ ਜੁੜ ਚੁੱਕੇ ਨੇ। ਆ ਉਹਨਾਂ ਨਾਲ ਸਾਂਝੇ ਰੂਪ ਦੇ ਵਿੱਚ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸਿੱਖ ਰਿਲੀਫ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਿਹੜੇ ਪ੍ਰਿਜ਼ਨਰਸ ਹੈਗੇ ਨੇ ਉਹਨਾਂ ਨੂੰ ਛੁਡਾਉਣ ਦੇ ਵਿੱਚ ਤੇ ਉਹਨਾਂ ਦੇ ਮੁੜ ਵਸੇਬੇ ਦੇ ਵਿੱਚ ਮਦਦ ਕਰਦੀ ਹੈ। ਉਸ ਦੇ ਨਾਲ ਜੇ ਕਿਸੇ ਵੀ ਜਗ੍ਹਾ ਤੇ ਕੁਦਰਤੀ ਕਰੋਪੀ ਆਉਂਦੀ ਹੈ ਉੱਥੇ ਵੀ ਇਹ ਵੱਧ ਚੜ ਕੇ ਬਾਕੀ ਚੈਰਿਟੀਜ਼ ਦੇ ਨਾਲ ਮੋਢਾ ਲਾ ਕੇ ਉੱਥੇ ਸੇਵਾ ਕਰਦੇ ਨੇ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਪਿਛਲੇ ਕੁਝ ਵੀਕਾਂ ਤੋਂ ਨੇਪਾਲ ਦੇ ਵਿੱਚ ਵੀ ਇਹ ਸੇਵਾ ਕਰ ਰਹੇ ਨੇ। ਤੇ ਆਓ ਸਭ ਤੋਂ ਪਹਿਲਾਂ ਅਪਡੇਟ ਲੈਂਦੇ ਹਾਂ ਬੀਬੀ ਅਮਰਦੀਪ ਜੀ ਕੌਰ ਜੀ ਹੋਣਾ ਦੇ ਕੋਲੋਂ। ਹਾਂਜੀ, ਤੁਸੀਂ ਦੱਸੋ ਕਿ ਕੀ ਅਪਡੇਟ ਹੈਗੇ ਆ? ਸਭ ਤੋਂ ਪਹਿਲਾਂ ਤਾਂ ਅਪਡੇਟ ਜਿਹੜੀ ਸਾਡੀ ਸਿੱਖ ਰਿਲੀਫ ਦੀ ਜਿਹੜੀ ਅਸੀਂ ਆਮ ਸਾਰੀਆਂ ਸੇਵਾਵਾਂ ਕਰ ਰਹੇ ਹਾਂ ਸਾਡੀਆਂ ਚੱਲ ਰਹੀਆਂ ਨੇ ਤੇ ਮਹੀਨੇ ਦੀ ਮਹੀਨੇ ਅਸੀਂ ਅਪਡੇਟ ਸੰਗਤ ਨੂੰ ਦਿੰਦੇ ਰਹਿੰਦੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲੀ ਅਪਡੇਟ ਹੈਗੀ ਹੈ ਭਾਈ ਸਾਹਿਬ ਜਿਹੜੇ ਰਮਨਦੀਪ ਸਿੰਘ ਜੀ ਸਨੀ, ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਝੂਠੇ ਕੇਸ ਦੇ ਵਿੱਚ ਫੜਿਆ ਗਿਆ ਸੀ ਜਦੋਂ ਜਗਤਾਰ ਸਿੰਘ ਤਾਰਾ ਨੂੰ ਅਰੈਸਟ ਕੀਤਾ ਸੀ। ਸੋ ਉਹ ਅਨਲੌਫੁਲ ਐਕਟੀਵਿਟੀਜ਼ ਦੇ ਅੰਦਰ ਉਹਨਾਂ ਨੂੰ ਅਰੈਸਟ ਕੀਤਾ ਸੀ ਤੇ ਹੁਣੇ ਰੀਸੈਂਟਲੀ ਮਹਾਰਾਜ ਦੇ ਬਖਸ਼ਿਸ਼ ਦੇ ਨਾਲ ਉਹਨਾਂ ਨੂੰ ਬੇਲ ਹੋ ਗਈ ਹੈ, ਜ਼ਮਾਨਤ ਹੋ ਗਈ ਹੈ ਤੇ ਜ਼ਮਾਨਤ ਤੇ ਬਾਹਰ ਆਏ ਨੇ। ਤੇ ਇਸ ਤੋਂ ਇਲਾਵਾ ਸਾਡੇ ਦੂਸਰੇ ਇੱਕ ਵੀਰ ਰਵਿੰਦਰ ਸਿੰਘ ਰਿੰਕੂ ਜਿਹੜੇ ਕਿ ਪਿਛਲੇ 7 ਸਾਲ ਤੋਂ ਜੇਲ੍ਹ ਦੇ ਵਿੱਚ ਸੀਗੇ। ਉਹਨਾਂ ਦੇ ਉਹ ਇੱਕ ਪਿੱਛੋਂ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਪਰ ਲੋਕਲ ਗੁਰਦੁਆਰਿਆਂ ਦੀ ਸੰਗਤ ਵਿੱਚ ਰਹਿਣ ਕਰਕੇ ਇਹ ਵੀਰ ਸਾਡਾ ਸਿੰਘ ਸਜਿਆ ਸੀਗਾ। ਤੇ ਇਹ ਸਿੰਘ ਜਦੋਂ ਅੰਮ੍ਰਿਤਧਾਰੀ ਸਿੰਘ ਸਜਿਆ ਸੀ ਤੇ ਇਹ ਵੀ ਜਿੱਦਾਂ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਸੀ ਤੇ 7 ਸਾਲ ਕੇਸ ਲੜਦੇ ਜੇਲ੍ਹ ਦੇ ਵਿੱਚ ਗੁਜ਼ਾਰੇ। ਸੋ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਬੱਚੀ ਇਹਨਾਂ ਦੇ ਪਿੱਛੇ ਜੇ ਕਾਫੀ ਬਿਮਾਰ ਰਹੀ ਸੀ, ਉਹਨੂੰ ਮੈਡੀਕਲ ਉਹਦਾ ਸਾਰਾ ਖਰਚਾ ਤੇ ਪਰਿਵਾਰ ਦਾ ਸਾਰਾ ਖਰਚਾ ਸਿੱਖ ਰਿਲੀਫ ਵੱਲੋਂ ਚੱਕਿਆ ਗਿਆ ਸੀ। ਤੇ ਹੁਣੇ ਜੇਲ੍ਹ ਵਿੱਚੋਂ ਬਾਹਰ ਜਦੋਂ ਆਏ ਤੇ ਸਾਡਾ ਜਿਹੜਾ ਮੇਨ ਪ੍ਰੋਜੈਕਟ ਹੁੰਦਾ ਮੁੜ ਵਸੇਬਾ, ਇਹ ਪ੍ਰਿਜ਼ਨਰ ਜਿਹੜੇ ਇਹਨਾਂ ਨੂੰ ਇਹ ਪਹਿਲਾਂ ਵੀ 3 ਵੀਲਰ ਚਲਾਉਣ ਦਾ ਕੰਮ ਕਰਦੇ ਸੀ ਤੇ ਹੁਣ ਵੀ ਇੰਟਰਸਟਿਡ ਸੀਗੇ ਕਿ ਜੋ ਕੰਮ ਮੈਂ ਪਹਿਲਾਂ ਕਰ ਰਿਹਾ ਸੀ ਮੈਂ ਉਹੀ ਕੰਮ ਕਰ ਸਕਦਾ। ਤੇ ਇਹਨਾਂ ਨੂੰ ਹੁਣ ਸਿੱਖ ਰਿਲੀਫ ਵੱਲੋਂ 3 ਵੀਲਰ ਲੈ ਕੇ ਦਿੱਤਾ ਗਿਆ ਤੇ ਹੁਣ ਆਪਣਾ ਜੋ ਪਰਿਵਾਰ ਦਾ ਖਰਚਾ ਚੁੱਕਣ ਦੇ ਯੋਗ ਹੋ ਗਏ ਨੇ। ਇਹਦੇ ਵਾਸਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸੰਗਤ ਸਾਥ ਦਿੰਦੀ ਹੈ ਤਾਂ ਹੀ ਅਸੀਂ ਇਹ ਕੁਛ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਤੀਜਾ ਜਿਹੜਾ ਸਾਡਾ ਬਹੁਤ ਹੀ ਪਿਆਰਾ ਬੱਚਾ ਜਿਹੜਾ 7 ਭੈਣਾਂ ਦਾ ਕੱਲਾ ਵੀਰ ਗੁਰਪਿਆਰ ਸਿੰਘ, ਬਹੁਤ ਹੀ ਗਰੀਬ ਪਰਿਵਾਰ ਦਾ ਬੱਚਾ ਹੈਗਾ, ਉਹਦੇ ਇਲਾਜ ਵਾਸਤੇ ਅਸੀਂ ਸੰਗਤ ਅੱਗੇ ਬਹੁਤ ਅਪੀਲਾਂ ਕੀਤੀਆਂ ਸੀ ਤੇ ਸੰਗਤ ਨੇ ਸਾਥ ਵੀ ਬਹੁਤ ਦਿੱਤਾ ਸੀ ਤੇ ਉਹ ਵੀ ਸੰਗਤ ਦੇ ਸਹਿਯੋਗ ਦੇ ਨਾਲ ਬੱਚੇ ਦਾ ਆਪਰੇਸ਼ਨ ਸਕਸੈਸਫੁਲ ਰਿਹਾ ਤੇ ਉਹ ਹੁਣ ਬਹੁਤ ਹੀ ਜ਼ਿਆਦਾ ਵਧੀਆ ਤੇ ਛੇਤੀ ਤਰੀਕੇ ਨਾਲ ਉਹ ਠੀਕ ਹੋ ਰਿਹਾ। ਤੇ ਯੂਕੇ ਦੀ ਸੰਗਤ ਵੱਲੋਂ ਉਹਨਾਂ ਨੂੰ 1 ਲੱਖ ਰੁਪਈਆ ਪਰਿਵਾਰ ਨੂੰ ਉਹਨਾਂ ਦੀ ਨਿੱਜੀ ਜ਼ਰੂਰਤਾਂ ਵਾਸਤੇ ਵੀ ਦਿੱਤਾ ਗਿਆ ਸੀ, ਜਿਹਦੇ ਲਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਬਾਅਦ ਜਿਹੜਾ ਹੁਣ ਰੀਸੈਂਟ ਸਾਡਾ ਚੱਲ ਰਿਹਾ ਬਾਪੂ ਸੂਰਤ ਸਿੰਘ ਜੀ ਦੀ ਜਿਹੜੀ ਪ੍ਰੋਟੈਸਟ ਜੋ ਚੱਲ ਰਿਹਾ ਉਹਦੇ ਵਿੱਚ ਜਿਹੜਾ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਹੁਣ ਸਾਰਿਆਂ ਨੇ ਸਲਾਹ ਨਾਲ ਚੱਲਿਆ ਸੀ ਕਿ ਗ੍ਰਿਫਤਾਰੀਆਂ ਦੇਣੀਆਂ ਨੇ। ਪਹਿਲੇ ਜਥੇ ਨੇ 75 ਆਲਮੋਸਟ 75 ਸਿੰਘਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਸੀ ਤੇ ਇਹਨਾਂ ਦੇ ਵਿੱਚ ਸਾਡਾ ਸਿੱਖ ਰਿਲੀਫ ਦੇ ਵੋਲੰਟੀਅਰ ਆਰਪੀ ਸਿੰਘ ਵੀ ਤੇ ਉਹ ਬੱਚਾ ਜਿਹੜਾ 5 ਸਾਲ ਦਾ ਗੁਰਸ਼ਰਨਜੀਤ ਸਿੰਘ, ਉਹਨਾਂ ਨੇ ਵੀ ਜਿਹੜੀਆਂ ਗ੍ਰਿਫਤਾਰੀਆਂ ਦਿੱਤੀਆਂ ਸੀ ਪਰ ਸ਼ਾਮ ਤੱਕ ਇਹਨਾਂ ਨੂੰ ਬਿਨਾਂ ਕਿਸੇ ਕੇਸ ਰਜਿਸਟਰ ਕੀਤਿਆਂ ਇਹਨਾਂ ਨੂੰ ਛੱਡ ਦਿੱਤਾ ਗਿਆ ਸੀ। ਤੇ ਅੱਗੇ ਦਾ ਜੋ ਵੀ ਫੈਸਲਾ ਹੋਏਗਾ ਉਹ ਹੁਣ ਹੈਗਾ ਕਿ ਬਾਪੂ ਸੂਰਤ ਸਿੰਘ ਦੇ ਪਿੰਡ ਜਾ ਕੇ ਉੱਥੇ ਇਕੱਠੇ ਹੋ ਕੇ ਉਹ ਅੱਗੇ ਦਾ ਜੋ ਵੀ ਕੁਝ ਕਰਨਾ ਉਹ ਅੱਗੇ ਦੀ ਪਲੈਨਿੰਗ ਹੋਊਗੀ, ਉਹ ਨਾਲ ਸੰਗਤ ਨੂੰ ਜਾਣਕਾਰੀ ਮਿਲਦੀ ਰਹੇਗੀ। ਇਸ ਤੋਂ ਇਲਾਵਾ ਜੋ ਸਾਡਾ ਨੇਪਾਲ ਰਿਲੀਫ ਦਾ ਚੱਲ ਰਿਹਾ ਉਹਦੇ ਵਾਸਤੇ ਜਿਹੜੇ ਮਿਡਲੈਂਡ ਲੰਗਰ ਸੇਵਾ ਵੱਲੋਂ 23 ਮਈ ਨੂੰ ਬਰਮਿੰਗਮ ਰੋਡ ਐਸਟਰਨ ਯੂਨੀਵਰਸਿਟੀ ਸਪੋਰਟਸ ਗਰਾਊਂਡ ਦੇ ਵਿੱਚ ਸਪਾਂਸਰ ਵਾਕ ਕਰਵਾਈ ਜਾ ਰਹੀ ਹੈ। ਉਹਦੇ ਵਾਸਤੇ ਸੰਗਤ ਨੂੰ ਅਪੀਲ ਹੈ ਕਿ ਵੱਧ ਚੜ ਕੇ ਹਿੱਸਾ ਲੈਣ ਤਾਂ ਕਿ ਅਸੀਂ ਜੋ ਨੇਪਾਲ ਡਿਜ਼ਾਸਟਰ ਆ, ਜੋ ਕੁਦਰਤ ਦਾ ਕਰੋਪ ਆਇਆ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰ ਸਕੀਏ। ਸੋ ਉਹ ਸਾਡਾ ਇਸ਼ਤਿਹਾਰ ਨਾਲ ਦੀ ਨਾਲ ਦੇ ਰਿਹਾ। ਨੌਲੇਜ ਜੋ ਵੀ ਇਨਫੋਰਮੇਸ਼ਨ ਚਾਹੀਦੀ ਹੈ ਫੇਸਬੁੱਕ ਤੇ ਇੰਟਰਨੈਟ ਤੋਂ ਲੈ ਸਕਦੇ ਆ ਤੇ ਜਿਹੜਾ ਵੀ ਕੋਈ ਉਹਨੂੰ ਜੁਆਇਨ ਕਰਦਾ ਹੋਵੇ ਤਾਂ ਜ਼ਰੂਰ ਉਹ ਅੱਗੇ ਆਵੇ। ਤੇ ਇਹ ਸਾਡੀਆਂ ਹੁਣ ਦੀਆਂ ਅਪਡੇਟਸ ਅੱਜ ਤੱਕ ਦੀਆਂ, ਅੱਗੇ ਵਾਸਤੇ ਜੋ ਅਸੀਂ ਨਾਲ ਸੰਗਤ ਨੂੰ ਦਿੰਦੇ ਰਹਾਂਗੇ। ਬਿਲਕੁਲ ਜੀ, ਤੇ ਅਸੀਂ ਸੰਗਤਾਂ ਨੂੰ ਦੱਸਦੇ ਚੱਲੀਏ ਕਿ ਜੋ ਵੀ ਇਹ ਸੇਵਾ ਤੁਹਾਡੀ ਆਈ ਹੈ, ਤੁਹਾਡੀ ਸੇਵਾ ਦੇ ਨਾਲ ਸਾਰਾ ਕੁਝ ਪੋਸੀਬਲ ਹੋ ਸਕਿਆ ਹੈ। ਜੇ ਤੁਹਾਡੇ ਕੋਲ ਸਿੱਖ ਰਿਲੀਫ ਦੇ ਨਾਲ ਰਿਲੇਟਡ ਕੋਈ ਕੁਐਰੀਜ਼ ਹੋਣ ਜਾਂ ਤੁਸੀਂ ਡੋਨੇਸ਼ਨ ਕਰਨਾ ਚਾਹੁੰਦੇ ਹੋ, ਸਕਰੀਨ ਤੇ ਇਹਨਾਂ ਦੇ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਕਾਲ ਕਰਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਤੁਸੀਂ ਇਹਨਾਂ ਨੂੰ ਡੋਨੇਸ਼ਨ ਵੀ ਦੇ ਸਕਦੇ ਹੋ। ਤੇ ਹੁਣ ਸਾਡੇ ਨਾਲ ਜਿਹੜੇ ਵੀਰ ਬੈਠੇ ਨੇ ਮਨਜੀਤ ਸਿੰਘ ਜੀ, ਤੁਹਾਨੂੰ ਦੱਸਦੇ ਚੱਲੀਏ ਕਿ ਨੇਪਾਲ ਦੇ ਵਿੱਚ ਜਿਹੜਾ ਅਰਥਕੁਇਕ ਆਇਆ ਸੀ ਉੱਥੇ ਜਾ ਕੇ ਸਿੱਖ ਰਿਲੀਫ ਦੀ ਟੀਮ ਦੇ ਵੱਲੋਂ ਉੱਥੇ ਜਾ ਕੇ ਸੇਵਾ ਕਰਕੇ ਆਏ ਨੇ। ਤੇ ਆਓ ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਇਹਨਾਂ ਦੇ ਮਨੋਭਾਵ ਹਨ। ਹਾਊ ਡੂ ਯੂ ਫੀਲ? When I first saw this happening, I really wanted to go out there, experiencing myself what they're going through. And personally, I mean, we helped last year to raise money for the Kashmir flood relief. Yeah. But this year, I really wanted to go out there and see make a difference.
and see what the suffering what they're going through, and then I can physically help them with my own hands. ਤੇ ਜਦੋਂ ਤੁਸੀਂ ਉੱਥੇ ਗਏ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਸੀਗਾ? ਸੋ ਇਟ ਵਾਸ ਇਮੋਸ਼ਨਲ? It was very emotional. The airport was very chaos when we landed there. Airport was really bad. Wasn't much organised at all. As we got out, went to local Gurdwara Sahib there, contacted all the local voluntary stuff where we needed help. Went to a lot of remote areas. That was where the worst areas was hit. Remote area was more effective. Most of the houses was there made with brick and mud. Okay. So they were coming down. They were literally have nothing to come in. Which seva do you were doing there? We was actually giving the Russians. We're giving them the rice, dal, salt, stuff like that, and the dal and stuff like that, and the tents as well. We were supplying them because the houses were destroyed. They would have temporary tents outside to set up. ਠੀਕ ਹੈ ਜੀ। ਤੇ ਅਸੀਂ ਸੰਗਤਾਂ ਨੂੰ ਦੱਸਦੇ ਚਲੀਏ ਕਿ ਜਿਵੇਂ ਭਾਈ ਸਾਹਿਬ ਉਹਨਾਂ ਨੇ ਦੱਸਿਆ ਕਿ ਰਿਮੋਟ ਜਿਹੜੇ ਏਰੀਆ, ਜਿਹੜੇ ਬਾਹਰਲੇ ਇਲਾਕੇ, ਜਿਹੜੇ ਪਹਾੜਾਂ ਦੇ ਇਲਾਕੇ, ਉੱਥੇ ਕਾਫੀ ਸਾਰਾ ਜਿਹੜਾ ਡੈਮੇਜ ਹੋਇਆ ਸੀ। ਈਵਨ ਕਿ ਕਈ ਇਲਾਕਿਆਂ ਦੇ ਵਿੱਚ ਜਾਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੁੰਦਾ, ਤੇ ਉੱਥੇ ਵੀ ਸਿੱਖ ਰਿਲੀਫ ਦੀ ਟੀਮ ਉੱਥੇ ਜਾਂਦੀ ਰਹੀ। ਕਈ ਇਲਾਕਿਆਂ ਦੇ ਵਿੱਚ ਇਹਨਾਂ ਨੇ ਆਪ ਜਾ ਕੇ ਵਿਜ਼ਿਟ ਕੀਤਾ। ਤੇ ਸਾਡੇ ਨਾਲ ਈਸ਼ਰ ਸਿੰਘ ਜੀ। ਹਾਂਜੀ ਵੀਰ ਜੀ, ਤੁਸੀਂ ਵੀ ਉੱਥੇ ਜਾ ਕੇ ਆਏ, ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ? Yeah, a lot of different experiences. Obviously, I mean, there was one woman we met at a certain camp, and she had walked with her family for about 2 days, 60 kilometers, just to get to that camp. So obviously their village had been completely destroyed. And speaking to her, she lost her husband, and her father also lost some of his limbs as well. And she was still so strongly like looking, you know, she still had her composure and stuff like that. So I was amazed by some of these people's, you know, strength and stuff. So, but yeah, you could tell there was a lot of pain and suffering. And only when you asked the questions did you actually realise how much stuff they had gone through, you know, in a short span of time as well. Manjeet Singh ji, can you tell us about the candlelight vigil? The candlelight vigil was the remembrance of those people who died. Yeah. To pray for the peace. For we actually, a group of us, about 6-7 of us there at a time, we did ardas in front of everyone there. We had a lot of media present at the time as well. We did ardas for Sarvat Rapala. So the Maharaj say, please bless these people, accept the bana of Guru Sahib. So when you have done ardas, how was the people there? They were emotional, or how they were looking, or People how it were was? emotional. There was the whole square itself was quite emotional. There was a different groups of prayers people doing. We were doing our prayers. There was different like Hindus prayers there. There's Buddhists. They're doing their prayer there. Okay. So we did like sit there and do some chops apart as well for the peace of the sangha at the time. ਇੱਥੇ ਮੈਂ ਇੱਕ ਗੱਲ ਕਹਿਣੀ ਚਾਹੂੰਗੀ ਕਿ ਜਦੋਂ ਕੈਂਡਲ ਲਾਈਟ ਵਿਜਲ ਹੋਇਆ ਉਸ ਤੋਂ ਬਾਅਦ ਮੇਰੀ ਟੀਮ ਦੇ ਨਾਲ ਜਦੋਂ ਫੋਨ ਤੇ ਗੱਲ ਹੋਈ, ਕਿਉਂਕਿ ਸਾਡੀ ਟੀਮ ਜਿਹੜੀ ਹੈ ਇੰਡੀਆ ਤੋਂ ਵੀ ਸਾਡੇ ਆਲਮੋਸਟ 10-12 ਵੋਲੰਟੀਅਰਸ ਉੱਥੇ ਪਹੁੰਚੇ ਹੋਏ ਨੇ। ਤੇ ਇਹ ਵੀ ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ ਕੈਂਡਲ ਲਾਈਟ ਵਿਜਲ ਨੂੰ ਲੈ ਕੇ, ਤਾਂ ਉਹਨਾਂ ਦਾ ਇੱਕੋ ਹੀ ਕਹਿਣਾ ਸੀ ਕਿ ਭੈਣ ਜੀ ਉੱਥੇ ਦੇ ਜਿਹੜੇ ਵਸਨੀਕ ਸੀ ਜੋ ਨੇਪਾਲੀ ਆ ਹੈ ਨਾ, ਉਹ ਆਪਣੇ ਧਰਮਾਂ ਦੇ ਵਿੱਚ ਤਾਂ ਪ੍ਰੇਅਰ ਕਰ ਹੀ ਰਹੇ ਸੀ, ਪਰ ਕਹਿੰਦੇ ਉਹ ਨਾਲ ਇੱਕ ਉਹਨਾਂ ਦੇ ਜੋ ਇਮੋਸ਼ਨ ਸੀ, ਕਿਉਂਕਿ ਉਹਨਾਂ ਨੇ ਆਪਣੇ ਸਕਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਕਿਸੇ ਨੇ ਆਪਣੀ ਵਾਈਫ ਨੂੰ, ਕਿਸੇ ਨੇ ਆਪਣੇ ਹਸਬੈਂਡ ਨੂੰ, ਕਿਸੇ ਨਾ ਕਿਸੇ ਆਪਣੇ ਨੇੜਲੇ ਨੂੰ ਖੋਇਆ ਹੈ ਨਾ, ਉਹਨਾਂ ਨੇ ਲੋਸਟ ਕੀਤਾ। ਤੇ ਕਹਿੰਦੇ ਉਹ ਇੱਥੇ ਤੱਕ ਉਹਨਾਂ ਦੇ ਧੰਨਵਾਦ ਸੀ ਕਿ ਸਾਡੇ ਵਾਸਤੇ ਪ੍ਰੇਅਰ ਕਰਨ ਵਾਸਤੇ, ਪੀਸ, ਉਹਨਾਂ ਦੇ ਸ਼ਾਂਤੀ ਲਈ ਬਾਹਰੋਂ ਵਰਲਡ ਵਾਈਡ ਚੱਲ ਕੇ ਉਹ ਆ ਰਹੇ ਨੇ ਤੇ ਸਾਡੇ ਵਾਸਤੇ ਪ੍ਰੇਅਰ ਕਰ ਰਹੇ ਆ। ਇਹ ਉਹਨਾਂ ਲਈ ਬਹੁਤ ਵੱਡੀ ਗੱਲ ਸੀ। ਉਹ ਕਹਿੰਦੇ ਸਾਡੇ ਵਾਸਤੇ ਇਮੋਸ਼ਨਲੀ ਇੱਕ ਬਹੁਤ ਵੱਡਾ ਇਹ ਸਹਾਰਾ ਸੀ। ਇੱਕ ਹੀ ਜਣਾ ਸਾਨੂੰ ਅਸੀਂ ਗੁਰਦੁਆਰਾ ਸਾਹਿਬ ਸੀਗੇ, ਸਾਨੂੰ ਜਿਹੜੀ ਲੋਕ ਸੰਗਤ ਸੀਗੀ, ਹਾਂਜੀ, ਸੋ ਦੱਸ ਰਹੇ ਤੁਸੀਂ ਨੈਸ਼ਨਲ ਟੀਵੀ ਤੇ ਤੁਸੀਂ ਨਾ ਉਹਨਾਂ ਦੇ ਚੈਨਲ ਉਹਨਾਂ ਦਾ ਤੁਸੀਂ ਉਹ ਤੇ ਕਵਰੇਜ ਹੋਣੀ ਹੋਈ ਹਮਾਰੀ। ਠੀਕ ਹੈ। ਇਟ ਵਾਸ ਐਨ ਐਗਜ਼ਾਮਪਲ ਹੈ ਨਾ, ਵੀ ਸਾਰੇ ਅਸੀਂ ਇਕੱਠੇ ਧਰਮ ਹੋ ਕੇ ਅਸੀਂ ਪੀਸ ਵਾਸਤੇ ਉਹਨਾਂ ਦੀ। ਬਿਲਕੁਲ ਜੀ। ਤੇ ਅਸੀਂ ਸੰਗਤਾਂ ਨੂੰ ਦੱਸਦੇ ਚਲੀ ਕਿ ਇਹ ਸਾਰਾ ਕੁਝ ਤੁਹਾਡੀ ਦਿੱਤੀ ਹੋਈ ਸੇਵਾ ਦੇ ਨਾਲ ਹੀ ਪੋਸੀਬਲ ਹੋ ਸਕਿਆ, ਤੇ ਅੱਗੇ ਵੀ ਤੁਹਾਡੀ ਦਿੱਤੀ ਹੋਈ ਜਿਹੜੀ ਸੇਵਾ ਹੈ ਉਸੇ ਦੇ ਨਾਲ ਹੀ ਅੱਗੇ ਪੋਸੀਬਲ ਹੋ ਸਕਣਾ ਹੈ। ਤੇ ਵੀਰ ਜੀ ਤੁਹਾਡਾ ਵੈਸੇ 10 ਦਿਨ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ? ਕੀ ਕੁਝ ਉੱਥੋਂ ਤੁਸੀਂ ਸਿੱਖਣ ਨੂੰ ਮਿਲਿਆ, ਜਾਂ ਤੁਸੀਂ ਆਪਣੇ ਆਪ ਨੂੰ ਪ੍ਰਾਊਡ ਫੀਲ ਕਰ ਰਹੇ ਸੀ ਕਿ ਤੁਸੀਂ ਐਜ਼ ਏ ਸਿੱਖ ਉੱਥੇ ਸੇਵਾ ਕਰ ਰਹੇ ਸੀ? ਉੱਥੇ ਕਾਫੀ ਪ੍ਰਾਊਡ ਫੀਲ ਕੀਤਾ, ਕਿਉਂਕਿ ਅਸੀਂ ਚਾਹੁੰਦੇ ਸੀਗੇ ਅਸੀਂ ਆਪ ਉੱਥੇ ਜਾ ਕੇ ਡਿਫਰੈਂਸ ਕਰੀਏ ਹੈ ਨਾ, ਥੋੜ੍ਹੀ ਡਿਫਰੈਂਸ ਦੇਖੀਏ ਲੋਕਾਂ ਦਾ ਕੀ ਹੋ ਰਿਹਾ ਉੱਥੇ, ਕਿੱਦਾਂ ਅਸੀਂ ਹੈਲਪ ਕਰ ਸਕਦੇ ਹਾਂ, ਕਿੱਦਾਂ ਅਸੀਂ ਹੋਰ ਉਹਨਾਂ ਦੇ ਘਰ ਵਾਸਤੇ ਜਾਂ ਉਹਨਾਂ ਨੂੰ ਰਿਪੇਅਰ ਲੋੜ ਆ, ਚੀਜ਼ ਦੀ ਉਹਨਾਂ ਨੂੰ ਲੋੜ ਆ, ਕੀ ਚੀਜ਼ਾਂ ਨੂੰ ਸਮਾਨ ਚਾਹੀਦਾ ਉਹਨਾਂ ਨੂੰ, what they need day to day lives. And we had medical camps there as well. There was a lot of injuries and stuff, which you give them medical treatment. We had professional doctors from the deputy doctors from the country itself, which they came with us voluntary to help out, do the medical camps, which was a good experience for me myself, because it's the first time actually myself went out there, and I feel good in myself
I mean, I want to get it to happen again, but it does happen again. I would like to go out there myself to help what I can. I mean, whenever we spoke to the locals there and told them that we came from the UK and to actually help out, they were very thankful. They were very blessed. Like they said, they were blessed to have us come down there and help them out that way. But they were very surprised that people were coming out from outside the country and actually wanting to help. So it felt good that people were feeling that way towards us as well, and it gave us a chance to let them know who we were as Sikhs as well. So it was a blessing. Every time we went to the village, there's people there to recognize you with Dada and the star. They were happy to see you, and these people are very genuine people in the villages. Very nice people, down to earth. There's one place we went to. We got there late. The road we went to, it was a very bad road itself, getting down the mountains. So we ended up staying the night there. And they helped us quite a lot. I mean, yeah, they took us in as family. They fed us, they found us shelter and stuff. Even that they had gone through so much devastation themselves, they still had enough time and be able to actually support us as well at the same time. So that felt really nice to have that experience. ਬਿਲਕੁਲ ਜੀ, ਤੇ ਅੱਗੇ ਚੱਲਣ ਤੋਂ ਪਹਿਲਾਂ ਆਪਾਂ ਆਓ ਇੱਕ ਫੁਟੇਜ ਦੇਖਦੇ ਚੱਲਦੇ ਹਾਂ ਜਿੱਥੋਂ ਸਾਨੂੰ ਪਤਾ ਲੱਗਦਾ ਹੈ ਕਿਸ ਤਰ੍ਹਾਂ ਭਾਈ ਸਾਹਿਬ ਉਹਨਾਂ ਨੇ ਉੱਥੇ ਨੇਪਾਲ ਦੇ ਵਿੱਚ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। We are Sikh Relief. We've come from the UK to come help out the people of Nepal due to the earthquake that happened just over a week ago. Basically, we've been working in Kathmandu with many other teams, and the rest of the India team is here with us as well from Sikh Relief. And what we're trying to do is provide support for the locals who have now obviously have no place to live and stuff. As you can see, we come to a village out in the outskirts, which is about 60 kilometers away from Kathmandu. And this is where a lot of the help is actually required because not many people are reaching out this far. So they've got a lot of help in Kathmandu, but not in the villages. So what we've been doing today is providing a lot of rice, dal, salt, and biscuits, water for the locals, so they've got enough rations to last them a little while. And one thing, obviously, because you can see the damage on the buildings, a lot of the locals now are afraid to actually stay in the houses. Because obviously if there's another earthquake or anything, the houses might collapse on them. So what we've done is we've provided tents for them to actually live outside, so they've got some shelter there as well. But obviously this all requires money, and whatever you guys can do from outside, UK especially, and the rest of the world, will be very beneficial to those people. So I'm with you, please donate as much as you can. This is for a good cause. Please, we're here to help. If you can help much as you can, every little helps. Thank you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪਾਂ ਦੇਖਿਆ ਫੁਟੇਜ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਉੱਥੇ ਭਾਈ ਸਾਹਿਬ ਆਪਣੀ ਸੇਵਾ ਕਰ ਰਹੇ ਸੀ, ਤੇ ਤੁਸੀਂ ਆਉਣ ਵਾਲੇ ਜਿਹੜੇ ਫਿਊਚਰ ਪਲਾਨਸ ਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ ਭਾਈ ਸਾਹਿਬ, ਇੱਕ ਤਾਂ ਜਿਹੜੀ ਫਿਊਚਰ ਪਲਾਨਸ ਦੀ ਗੱਲ ਹੁੰਦੀ ਹੈ ਨਾ, ਇਹ ਕਿਉਂਕਿ ਅਸੀਂ ਉੱਥੇ ਜਿਹੜਾ ਇੱਕ ਤਬਾਹੀ ਦੇਖੀ ਆ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਜਿਵੇਂ ਅਰਥਕੁਏਕਸ ਆ, ਸਟਰੋਮ ਆਉਂਦੇ ਆ, ਕੁਛ ਵੀ ਹੈ, ਇਹ ਇੱਕ ਨੈਚੁਰਲ ਡਿਜ਼ਾਸਟਰ ਹੈ, ਇਹ ਕੁਦਰਤ ਦਾ ਇੱਕ ਕਰੋਪ ਹੈ ਜਿਹਦੇ ਤੇ ਕਹਿੰਦੇ ਆਪਾਂ ਕਿਸੇ ਦਾ ਜ਼ੋਰ ਨਹੀਂ ਹੈਗਾ। ਇਹ ਨਹੀਂ ਪਤਾ ਕਿ ਅੱਜ ਉੱਥੇ ਹੋਇਆ, ਕੱਲ ਨੂੰ ਕਿਤੇ ਹੋਰ ਵੀ ਹੋ ਸਕਦਾ, ਜਾਂ ਜਿੱਥੇ ਅਸੀਂ ਰਹਿੰਦੇ ਆ ਉੱਥੇ ਵੀ ਹੋ ਸਕਦਾ, ਕੱਲ ਨੂੰ ਸਾਨੂੰ ਵੀ ਕਿਸੇ ਦੀ ਹੈਲਪ ਦੀ ਲੋੜ ਪੈ ਸਕਦੀ ਆ। ਬਿਲਕੁਲ। ਤੇ ਇਹ ਇੱਕ ਤਰ੍ਹਾਂ ਦਾ, ਜੇ ਕਹਾਂਗੇ ਇੱਕ ਹੱਥ ਲੈਣਾ ਦੂਜੇ ਹੱਥ ਦੇਣਾ, ਆਪਾਂ ਕਹਿੰਦੇ ਆ ਨਾ, ਜੇ ਅਸੀਂ ਅੱਜ ਉਹਨਾਂ ਦੇ ਦੁੱਖ ਦੇ ਟਾਈਮ ਦੇ ਵਿੱਚ, ਉਹਨਾਂ ਦੀ ਔਖੀ ਘੜੀ ਦੇ ਵਿੱਚ ਜੇ ਉਹਨਾਂ ਦਾ ਸਾਥ ਦੇ ਰਹੇ ਹਾਂ, ਤਾਂ ਇਹੀ ਸਾਥ ਸਾਨੂੰ ਵੀ ਅਸੀਂ ਉਮੀਦ ਕਰ ਸਕਦੇ ਹਾਂ। ਕਦੇ ਅਸੀਂ ਪਤਾ ਨਹੀਂ, ਅਸੀਂ ਗਾਰੰਟੀ ਨਹੀਂ ਕਰ ਸਕਦੇ ਹੈ ਨਾ, ਕੱਲ ਨੂੰ ਸਾਡੇ ਤੇ ਵੀ ਦੁੱਖ ਆ ਸਕਦਾ, ਸਾਡੇ ਨਾਲ ਵੀ ਇੱਦਾਂ ਹੀ ਕਮਿਊਨਿਟੀ ਖੜੀ ਹੋ ਸਕਦੀ ਆ। ਸੋ ਹੁਣ ਜਿਹੜਾ ਉੱਥੇ ਹਾਲਾਤ ਦੇਖਿਆ, ਕਿਉਂਕਿ ਘਰਾਂ ਦੇ ਘਰ ਢਹਿ ਗਏ ਨੇ, ਤੇ ਗਰੀਬ ਕੰਟਰੀ ਜਿਹੜੇ ਬਾਹਰ ਸਪੈਸ਼ਲੀ ਰਿਮੋਟ ਏਰੀਆ ਦੇ ਵਿੱਚ ਲੋਕੀ ਬਹੁਤ ਗਰੀਬ ਹੈ, ਉਹਨਾਂ ਦੇ ਜਿਵੇਂ ਇਹਨਾਂ ਨੇ ਦੱਸਿਆ ਕਿ ਕੱਚੇ ਘਰ ਨੇ, ਬੈਂਬੂਸ ਦੇ ਬਣੇ ਆ ਜਾਂ ਫਿਰ ਮੱਡ ਦੇ ਘਰ ਨੇ, ਤੇ ਉਹ ਸਾਰੇ ਉਹਨਾਂ ਦੇ ਢਹਿ ਗਏ, ਉਹਨਾਂ ਦੇ ਸਿਰ ਤੇ ਛੱਤ ਵੀ ਨਹੀਂ ਹੈਗੀ। ਤੇ ਹੁਣ ਉੱਥੇ ਮੌਨਸੂਨ ਵੀ ਸ਼ੁਰੂ ਹੋ ਗਿਆ, ਆਲਰੇਡੀ ਕੱਲ ਤੋਂ ਦੱਸ ਰਿਹਾ ਕਿ ਮੀਂਹ ਕਾਫੀ ਪੈ ਰਿਹਾ ਹੈਗਾ, ਤੇ ਮੀਂਹ ਪੈ ਰਿਹਾ ਕਰਕੇ ਉਹਨਾਂ ਦੇ ਸਿਰਾਂ ਤੇ ਛੱਤ ਨਹੀਂ। ਅਸੀਂ ਟੈਂਪਰੇਰੀ ਟੈਂਟਸ ਉੱਥੇ ਉਹਨਾਂ ਨੂੰ ਪ੍ਰੋਵਾਈਡ ਕੀਤੇ ਹੈਗੇ ਆ, ਪਰ ਉਹ ਕਿੰਨੀ ਦੇਰ ਚੱਲ ਸਕਦੇ ਆ, ਇਹ ਸਿਰਫ ਇੱਕ ਟੈਂਪਰੇਰੀ ਛੱਤ ਹੈ। ਸੋ ਹੁਣ ਸਾਡਾ ਅੱਗੇ ਦਾ ਜੋ ਪ੍ਰੋਜੈਕਟ ਆ, ਉਹ ਮੈਂ ਸਾਧ ਸੰਗਤ ਅੱਗੇ ਅਪੀਲ ਕਰ ਰਹੀ ਹਾਂ ਇਸ ਟਾਈਮ, ਹੱਥ ਜੋੜ ਕੇ ਇਹ ਇੱਕ ਬੇਨਤੀ ਹੈ ਸਾਡੀ ਕਿ ਉਹਨਾਂ ਦੀ ਜਿਹੜੀਆਂ ਛੱਤਾਂ ਨੇ, ਅਸੀਂ ਉਹਨਾਂ ਨੂੰ ਵਾਪਸ ਦੇਣੀਆਂ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੀ ਜ਼ਿੰਦਗੀ ਭਰ ਦੀ ਕਮਾਈ ਉਹਨਾਂ ਨੇ ਉਹ ਛੱਤਾਂ ਬਣਾਉਣ ਤੇ ਲਗਾਤੀ ਹੈ, ਤੇ ਜੋ ਇੱਕ ਪਲ ਦੇ ਵਿੱਚ ਉਹਨਾਂ ਦੀਆਂ ਛੱਤਾਂ ਢਹਿ ਗਈਆਂ ਨੇ, ਤੇ ਉਹ ਉਹਨਾਂ ਨੂੰ ਵਾਪਸ ਦੇਣ ਦੀ ਕੋਸ਼ਿਸ਼ ਹੈ। ਉਹਦੇ ਵਾਸਤੇ ਹੁਣ ਜੋ ਕੋਸ਼ਿਸ਼ ਹੈ ਕਿ ਇੱਕ ਪਿੰਡ ਅਸੀਂ ਲਿਆ, ਉਸ ਪਿੰਡ ਦੇ ਤਕਰੀਬਨ 50-60 ਘਰ ਨੇ, ਤੇ ਉਹਨਾਂ ਨੂੰ ਘਰ ਉਹਨਾਂ ਦੇ ਦੁਬਾਰਾ ਬਣਾ ਕੇ ਦੇ ਰਹੇ ਆ, ਉਹਨਾਂ ਦੇ ਤਰੀਕਿਆਂ ਨਾਲ ਹੀ, ਕੋਈ ਟੀਨਾਂ ਨਾਲ ਬਣਦੇ ਨੇ, ਜਿਸ ਹਿਸਾਬ ਨਾਲ ਉੱਥੇ ਫੈਸਿਲਿਟੀ ਹੈ ਜਾਂ ਜਿਸ ਹਿਸਾਬ ਨਾਲ ਉੱਥੇ ਬਣ ਸਕਦੇ ਆ, ਤੇ ਉਹ ਪ੍ਰੋਜੈਕਟ ਸਾਡਾ ਆਲਰੇਡੀ ਸ਼ੁਰੂ ਹੋ ਚੁੱਕਾ ਆ, ਤੇ ਉਹਨਾਂ ਦੀਆਂ ਜਿਹੜੇ ਘਰ ਨੇ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ। ਅਸੀਂ ਉਹ ਪੂਰਾ ਪਿੰਡ ਉਹਨਾਂ ਨੂੰ ਮੁੜ ਕੇ ਵਸਾ ਕੇ ਦੇਣਾ, ਤੇ ਇਹ ਜਿਹੜਾ ਅਸੀਂ
ਇੰਨਾ ਵੱਡਾ ਪ੍ਰੋਜੈਕਟ ਚੁੱਕਿਆ ਸਿਰਫ ਇਸੇ ਕੌਨਫੀਡੈਂਸ ਤੇ ਚੁੱਕਿਆ ਕਿ ਸੰਗਤ ਸਾਡਾ ਸਾਥ ਦੇਵੇਗੀ, ਕਿਉਂਕਿ ਪਿੱਛੇ ਹੁਣ ਤੱਕ ਸੰਗਤ ਸਾਥ ਦਿੰਦੀ ਆ ਰਹੀ ਹੈ ਤੇ ਅੱਗੇ ਵਾਸਤੇ ਸਾਨੂੰ ਪੂਰਾ ਭਰੋਸਾ ਹੈ ਕਿ ਸੰਗਤ ਸਾਡਾ ਸਾਥ ਨਹੀਂ ਛੱਡੇਗੀ। ਇਹ ਅਸੀਂ ਪ੍ਰੋਜੈਕਟ ਪੂਰਾ ਕਰਨਾ ਹੈ ਤੇ ਪ੍ਰੋਜੈਕਟ ਪੂਰਾ ਕਰਕੇ ਸੰਗਤ ਨੂੰ ਇੱਥੇ ਅਸੀਂ ਇਸੇ ਚੈਨਲ ਤੇ ਵੀਡੀਓ ਦੇ ਥਰੂ ਅਸੀਂ ਸਾਰਾ ਕੁਝ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਸੋ ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਹੈ ਤੇ ਕੋਸ਼ਿਸ਼ ਕਰਦੇ ਹਾਂ ਤੇ ਸਾਡੀ ਪੂਰੀ ਉਮੀਦ ਹੈ ਕਿ ਇਹ ਸਾਡਾ ਪ੍ਰੋਜੈਕਟ ਜ਼ਰੂਰ ਪੂਰਾ ਹੋਏਗਾ। ਹਾਂਜੀ ਮਨਜੀਤ ਸਿੰਘ ਜੀ। ਹਾਂਜੀ, ਅਸੀਂ ਚਾਹੁੰਦੇ ਵੀ ਸੰਗਤ ਵੀ ਪਲੀਜ਼ if you can help much as you can. I mean, every video in difference, £5, £10, £2, whatever you can donate. That all helps God's needy people. I mean, if we all do our bit, that's what it comes down to. ਈਸ਼ਰ ਸਿੰਘ ਜੀ। Yeah, I mean, like Banji was saying about the shelters, that's what we're trying to concentrate on now. Yeah. I mean, we met a group of locals, Nepalis there, and they were engineers by trade, so we're trying to work with them, and actually they've already created a prototype which they finished yesterday, and they've sent over the designs and stuff for it, so we're hoping that we can actually help them fund this and get these shelters quickly placed in these villages. ਬਿਲਕੁਲ ਜੀ। ਤੇ ਅਸੀਂ ਸੰਗਤਾਂ ਨੂੰ ਦੱਸਦੇ ਚਲੇ ਕਿ ਹੁਣ ਆਪਾਂ ਸ਼ੋਅ ਦੇ ਅਖੀਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਤੁਸੀਂ ਜੇ ਕੋਈ ਸੇਵਾ ਪਾਉਣੀ ਹੋਵੇ ਤੁਸੀਂ ਹੇਠ ਲਿਖੇ ਨੰਬਰਾਂ ਦੇ ਅਕਾਊਂਟ ਨੰਬਰ 'ਤੇ ਤੁਸੀਂ ਸਿੱਧੀ ਸੇਵਾ ਪਾ ਸਕਦੇ ਹੋ। ਤੁਸੀਂ ਟੈਕਸਟ ਰਾਹੀਂ ਵੀ ਸੇਵਾ ਸਿੱਖ ਰਿਲੀਫ ਦੇ ਅਕਾਊਂਟਸ ਦੇ ਵਿੱਚ ਪਾ ਸਕਦੇ ਹੋ ਤੇ ਜੇ ਤੁਹਾਡੇ ਕੋਲ ਕੋਈ ਕੁਐਰੀ ਹੈਗੀ ਹੈ ਤੁਸੀਂ ਉਹ ਵੀ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਤੇ ਭੈਣ ਜੀ ਅਖੀਰ 'ਤੇ ਤੁਸੀਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਸੇਜ ਤਾਂ ਅਸੀਂ ਕੀ ਦੇਣਾ ਭਾਈ ਸਾਹਿਬ ਜੀ, ਕਿਉਂਕਿ ਸੰਗਤ ਜੋ ਹੈ ਉਹ ਇੱਕ ਆਪ ਹੀ ਬਹੁਤ ਵੱਡਾ ਕਹਿੰਦੇ ਇੱਕ ਰੋਲ ਮਾਡਲ ਹੈ ਕਿ ਸਾਰਾ ਕੁਝ ਅਸੀਂ ਬੈਠ ਕੇ ਇੱਥੇ ਬੋਲ ਸਕਦੇ ਹਾਂ ਜਾਂ ਅਸੀਂ ਇੱਕ ਆਰਗੇਨਾਈਜ਼ ਕੁਝ ਵੀ ਅਸੀਂ ਕਰ ਵੀ ਸਮਰੱਥਾ, ਪਰ ਸਾਰਾ ਕੁਝ ਜੋ ਵੀ ਬੈਕ ਜੋ ਸਾਡੀ ਸਭ ਤੋਂ ਵੱਡੀ ਤਾਕਤ ਹੈ ਉਹ ਸਾਡੀ ਆਡੀਅנס ਹੈ, ਸਾਡੀ ਸੰਗਤ ਹੈ। ਕਿਉਂਕਿ ਇੱਕ ਆਰਗੇਨਾਈਜੇਸ਼ਨ ਚਲਾਉਣਾ ਹੋਰ ਗੱਲ ਹੈ, ਪਰ ਉਹ ਚਲਾਉਣ ਦੇ ਪਿੱਛੇ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਉਹ ਸਾਡੇ ਨਾਲ ਹੋਣੀ ਬਹੁਤ ਜ਼ਰੂਰੀ ਹੈ। ਬਿਲਕੁਲ ਸਰ ਇਹ ਜੋ ਕੁਦਰਤ ਦਾ ਕਰੋਪ ਜੋ ਨੇਪਾਲ ਤੇ ਆਇਆ, ਇੱਕ ਬੱਚੇ ਦੀ ਤੁਸੀਂ ਦੇਖੋ ਕਿ ਬੱਚਿਆਂ ਨੇ ਆਪਣੇ ਨਿੱਕੇ ਨਿੱਕੇ ਬਚਪਨ ਖੋ ਦੇਣਾ, ਉਹਨਾਂ ਨੇ ਆਪਣੇ ਮਾਪਿਆਂ ਨੂੰ ਲੋਸਟ ਕਰਤਾ ਇਹਦੇ ਵਿੱਚ। ਤੇ ਜਵਾਨ ਜੋ ਹੈਗੇ ਆਪਾਂ ਸਾਰਿਆਂ ਨੇ ਮੀਡੀਆ ਤੇ ਦੇਖਿਆ ਹੀ ਹੈ ਕਿ ਆਪਣੇ ਸਕੇ ਸੰਬੰਧੀ ਉਹਨਾਂ ਨੇ ਖੋਤੇ, ਸਾਰੀ ਜ਼ਿੰਦਗੀ ਭਰ ਦੀ ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਇੱਕ ਪਲ ਦੇ ਵਿੱਚ ਖਤਮ ਹੋ ਗਈ ਹੈ। ਤੇ ਉੱਥੇ ਹੀ ਗੱਲ ਨਹੀਂ ਨਿਬੜਦੀ, ਹਲੇ ਵੀ ਉਹਨਾਂ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਡਰ ਹੈ ਕਿਉਂਕਿ ਹਲੇ ਵੀ ਭੂਚਾਲ ਆ ਰਹੇ ਨੇ ਉੱਥੇ। ਤੇ ਸਾਡੀ ਟੀਮ ਨੂੰ ਮੈਂ ਬਹੁਤ ਵੱਡੀ ਇੱਕ ਹੈਟਸ ਆਫ ਟੂ ਦਮ ਕਿ ਉਹਨਾਂ ਦੀ ਸਭ ਤੋਂ ਵੱਡੀ ਇੱਕ ਕਹਿ ਸਕਦੇ ਆ ਉਹਨਾਂ ਦੇ ਦਿਲ ਦੀ ਉਹ ਹੈ ਕਿ ਉਹ ਛੱਡ ਕੇ ਸਾਰਾ ਕੁਝ ਉੱਥੇ ਨਹੀਂ ਗਏ, ਕਿਉਂਕਿ ਹੁਣ ਵੀ ਪਿੱਛੇ ਜਿਸ ਦਿਨ ਭੂਚਾਲ ਆਇਆ ਕਾਫੀ ਹਾਈ ਸਕੇਲ ਤੇ ਉਹਨਾਂ ਨੇ ਆਪ ਐਕਸਪੀਰੀਅੰਸ ਕੀਤਾ। ਉਹ ਦੱਸਦੇ ਆ ਕਿ ਅਸੀਂ ਭੱਜ ਕੇ ਬਾਹਰ ਨਿਕਲੇ ਤੇ ਪੌੜੀਆਂ ਦੇ ਉੱਤੇ ਸਾਡੇ ਪੈਰ ਵੀ ਸਲਿੱਪ ਕਰਦੇ ਸੀ ਕਿ ਬੈਲੈਂਸ ਨਹੀਂ ਸੀ ਬਣਦਾ ਬਾਹਰ ਨਿਕਲਣ ਵਾਸਤੇ। ਜ਼ਿੰਦਗੀ ਕਿਹਨੂੰ ਨਹੀਂ ਪਿਆਰੀ ਹੁੰਦੀ, ਸਭ ਨੂੰ ਆਪਣੀ ਜਾਨ ਪਿਆਰੀ ਹੁੰਦੀ ਹੈ, ਪਰ ਉਹਨਾਂ ਨੇ ਆਪਣੀਆਂ ਜਾਨਾਂ ਵੀ ਦਾਅ ਤੇ ਲਗਾ ਕੇ ਆਪਣੇ ਪਰਿਵਾਰਾਂ ਦੀਆਂ ਗੱਲਾਂ ਨੂੰ ਵੀ ਅਣਸੁਣਿਆ ਕਰਕੇ ਉਹ ਹਲੇ ਵੀ ਆਪਣਾ ਦਿਨ ਰਾਤ ਉੱਥੇ ਸੇਵਾ ਦੇ ਵਿੱਚ ਦੇ ਰਹੇ ਨੇ। ਸੋ ਸੰਗਤ ਇੱਦਾਂ ਹੀ ਸਾਥ ਦਿੰਦੀ ਰਹੇ ਤਾਂ ਕਿ ਸਾਡੇ ਉਹ ਵੀਰ ਸੇਵਾ ਕਰਦੇ ਰਹਿਣ ਤੇ ਅਸੀਂ ਜੋ ਆਪਣਾ ਪ੍ਰੋਜੈਕਟ ਹੈ ਇਹਨੂੰ ਸਿਰੇ ਚੜਾ ਸਕੀਏ ਤੇ ਉਹਨਾਂ ਦੀਆਂ ਜਿਹੜੀਆਂ ਬਲੈਸਿੰਗਸ ਨੇ, ਉਹਨਾਂ ਦੀ ਜੋ ਦੁਆਵਾਂ ਨੇ ਉਹ ਸਾਡੇ ਸਾਰਿਆਂ ਦੇ ਹਿੱਸੇ ਵਿੱਚ ਆਉਂਦੀਆਂ ਨੇ ਤੇ ਸਾਰੇ ਅਸੀਂ ਉਹਨਾਂ ਦੀਆਂ ਦੁਆਵਾਂ ਦੇ ਹਿੱਸੇ ਦੇ ਭਾਗੀਦਾਰ ਬਣੀਏ। ਬਿਲਕੁਲ ਜੀ। ਤੇ ਸੰਗਤਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਹੜਾ ਤੁਹਾਡਾ ਦਿੱਤਾ ਹੋਇਆ ਜਿਹੜਾ ਬੂੰਦ ਬੂੰਦ ਨਾਲ ਘੜਾ ਭਰਦਾ ਹੈ ਤੇ ਜੇ ਤੁਸੀਂ ਕੋਈ ਤੁਹਾਡੀ ਦਿੱਤੀ ਹੋਈ ਕੋਈ ਪੈਨੀ ਵੀ ਕਿਤੇ ਨਾ ਕਿਤੇ ਜਾ ਕੇ ਸਫਲੀ ਹੋ ਸਕਦੀ ਹੈ ਤੇ ਤੁਸੀਂ ਸਿੱਖ ਰਿਲੀਫ ਨੂੰ ਜ਼ਰੂਰ ਇਹਨਾਂ ਨੂੰ ਤੁਸੀਂ ਸਪੋਰਟ ਕਰੋ। ਤੇ ਅਖੀਰ ਤੇ ਹੋਈਆਂ ਭੁੱਲ ਚੁੱਕਾਂ ਦੀ ਖਿਮਾ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਥੇਬੰਦੀਆਂ ਇੱਥੇ ਅੱਜ ਇਕੱਠੇ ਹੋਈਆਂ ਹੈਗੀਆਂ ਆ। ਅਸੀਂ ਸਾਰੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਤੁਸੀਂ ਜੋ ਵੀ ਸਹਿਯੋਗ ਮਾਇਕ ਸਹਿਯੋਗ ਦੇ ਸਕਦੇ ਹੋ। ਨੇਪਾਲ ਦੇ ਵਿੱਚ ਫੰਡ ਰੇਜ਼ਿੰਗ ਜਿਹੜੀ ਅਸੀਂ ਕਰ ਰਹੇ ਹੈਗੇ ਆ, ਉੱਥੇ ਸਾਰੇ ਅਸੀਂ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ ਤੇ ਉੱਥੇ ਮਾਇਕ ਤੌਰ 'ਤੇ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਅਸੀਂ ਉੱਥੇ ਮੈਡੀਕਲ ਕੈਂਪ ਵੀ ਲਾ ਰਹੇ ਹਾਂ। ਉੱਥੇ ਜਿਹੜੇ ਉੱਥੇ ਬਿਲਡਿੰਗਸ ਡਿੱਗੀਆਂ ਹੈਗੀਆਂ ਆ ਉਹਦਾ ਰਬਲ ਪਿੱਛੇ ਕਰਕੇ ਇਕੱਠਾ ਕਰਕੇ ਉੱਥੋਂ ਅਸੀਂ ਬੰਦੇ ਵੀ ਅੱਜ ਹਾਲੇ ਲੱਭ ਰਹੇ ਹੈਗੇ ਆ। ਤੇ ਫਿਰ ਸਾਰੀ ਸੰਗਤਾਂ ਨੂੰ ਫਿਰ ਇੱਕ ਵਾਰੀ ਅਪੀਲ ਕੀਤੀ ਜਾਂਦੀ ਆ ਕਿ ਤੁਸੀਂ ਜੋ ਵੀ ਸਹਿਯੋਗ ਦੇ ਸਕਦੇ ਹੋ ਪਲੀਜ਼ ਆਪਣਾ ਜੋ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਜ਼ਰੂਰ ਪਾਓ। ਕਿਸੇ ਵੀ ਆਰਗੇਨਾਈਜ਼ਰ ਨੂੰ, ਕਿਸੇ ਵੀ ਸੰਸਥਾ ਨੂੰ ਤੁਸੀਂ ਕੰਟੈਕਟ ਕਰਕੇ ਪਤਾ ਕਰ ਸਕਦੇ ਆ ਕਿ ਤੁਸੀਂ ਕਿੱਦਾਂ ਆਪਣਾ ਸਹਿਯੋਗ ਦੇ ਸਕਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਹਾਰਦਿਕ ਧੰਨਵਾਦ ਅਸੀਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।